ਸਤਿ ਸ਼੍ਰੀ ਅਕਾਲ ਜੀ। ਆਪਾਂ ਲੈ ਕੇ ਆਏ ਫਿਰ ਇੱਕ ਲੋਹੇ ਦੀ ਪੌੜੀ ਦਾ ਡਿਜ਼ਾਈਨ ਗ੍ਰਿਲ ਦਾ। ਲਓ ਜੀ, ਚੈੱਕ ਕਰੋ। ਗ੍ਰਿਲ ਤੇ ਲੋਹੇ 'ਚ ਬਣੀ ਹੋਈ ਆ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਘੱਟ ਖਰਚੇ 'ਚ ਤੇ ਬਹੁਤ ਹੀ ਸਿਰੇ ਦਾ ਡਿਜ਼ਾਈਨ ਹੈ। ਤੇ ਇਦਾਂ ਦੀ ਆਪਾਂ ਪੌੜੀ ਤਿਆਰ ਕਰਵਾ ਸਕਦੇ ਹਾਂ ਲੋਹੇ 'ਚ। ਤੇ ਕਿੰਝ ਲੱਗ ਰਹੀ ਹੈ, ਘੱਟ ਖਰਚੇ 'ਚ ਲੋਹੇ ਦੀ ਪੌੜੀ ਤਿਆਰ ਕਰਾਉਣੀ ਹੋਵੇ ਤਾਂ ਆਹ ਡਿਜ਼ਾਈਨ ਤੇ ਇਦਾਂ ਦੀ ਪੌੜੀ ਤਿਆਰ ਹੋਊਗੀ। ਜੇ ਬਈ ਕਿਸੇ ਨੇ ਆਹ ਘਰੇ ਕੰਮ ਕਰਾਉਣਾ ਤੇ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ। ਨਾਲੇ ਜੇ ਬਈ ਕਿਸੇ ਰਿਸ਼ਤੇਦਾਰ ਨੇ ਤਿਆਰ ਕਰਾਉਣੀ ਤਾਂ ਵੀ ਸ਼ੇਅਰ ਜ਼ਰੂਰ ਕਰਿਓ। ਨਾਲੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗ ਰਹੀ ਹੈ ਪੌੜੀ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਸਤਰੀ ਭਰਾਵਾਂ ਦਾ ਚੈਨਲ ਹੈ ਜੀ। ਇੱਦਾਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।